ਹੈਲੋ ਫਰੈਂਡਸ, ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ CP Plus ਬ੍ਰਾਂਡ ਦੇ ਵਿੱਚ 4 ਡੇ ਨਾਈਟ ਫੁੱਲ ਕਲਰ ਕੈਮਰੇ ਦਾ ਸੈੱਟ। ਇਸ ਸੈੱਟ ਵਿੱਚ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਮਿਲੇਗਾ ਇੱਕ CP Plus ਦਾ 4 ਚੈਨਲ ਦਾ DVR। ਇਸ ਤੋਂ ਬਾਅਦ ਤੁਹਾਨੂੰ 4 CP Plus ਬ੍ਰਾਂਡ ਦੇ ਵਿੱਚ 2.4 ਮੈਗਾਪਿਕਸਲ ਦੇ ਫੁੱਲ HD ਕਲਰ ਕੈਮਰਾਜ਼ ਮਿਲ ਜਾਣਗੇ। ਇਸ ਤੋਂ ਬਾਅਦ ਤੁਹਾਨੂੰ ਇੱਕ 500 GB ਦੀ ਹਾਰਡ ਡਿਸਕ ਮਿਲ ਜਾਵੇਗੀ। ਸਾਰੇ ਕੈਮਰਿਆਂ ਨੂੰ ਪਾਵਰ ਦੇਣ ਦੇ ਲਈ ਪਾਵਰ ਸਪਲਾਈ ਮਿਲ ਜਾਵੇਗੀ। ਇੱਕ ਵਾਇਰ ਦਾ ਰੋਲ ਮਿਲ ਜਾਵੇਗਾ 90 ਮੀਟਰ। ਸਾਰੇ ਕੈਮਰਿਆਂ ਨੂੰ ਦੀਵਾਰ ਉੱਪਰ ਟੰਗਣ ਦੇ ਲਈ PVC ਬਾਕਸਿਸ ਮਿਲ ਜਾਣਗੇ। ਇੱਕ 3 ਮੀਟਰ ਦੀ HDMI ਕੇਬਲ ਮਿਲ ਜਾਵੇਗੀ ਤੇ ਲਾਸਟ ਵਿੱਚ ਸਾਰੇ ਕੈਮਰਿਆਂ ਦੇ ਲਈ BNC DC ਕਨੈਕਟਰ ਮਿਲ ਜਾਣਗੇ। ਚਲੋ ਹੁਣ ਆਪਾਂ ਇਸ ਕੈਮਰੇ ਦੀ ਇਨਸਾਈਡ ਤੇ ਆਊਟਸਾਈਡ ਦੀ ਵੀਡੀਓ ਕੁਆਲਿਟੀ ਨੂੰ ਟੈਸਟ ਕਰਦੇ ਹਾਂ। ਇਹ CP Plus ਕੈਮਰੇ ਦੀ ਲਾਈਵ ਵੀਡੀਓ ਕੁਆਲਿਟੀ ਆ ਰਹੀ ਹੈ ਇਨਸਾਈਡ ਦੀ। ਇਹ CP Plus ਕੈਮਰੇ ਦੀ ਆਊਟਸਾਈਡ ਦੀ ਲਾਈਵ ਵੀਡੀਓ ਕੁਆਲਿਟੀ ਆ ਰਹੀ ਹੈ। ਜੇਕਰ ਤੁਸੀਂ ਇਸ ਸੈੱਟ ਨੂੰ ਆਪਣੇ ਘਰ ਮੰਗਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਦਿੱਤੇ ਗਏ WhatsApp ਨੰਬਰ ਉੱਤੇ ਸੰਪਰਕ ਕਰੋ। ਇਹ ਸੈੱਟ ਤੁਹਾਡੇ ਘਰੇ ਕੁਰੀਅਰ ਸਰਵਿਸ ਦੁਆਰਾ ਪਹੁੰਚਾ ਦਿੱਤਾ ਜਾਵੇਗਾ।